ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵਰਾਜ ਹੰਸ ਅਤੇ ਮੈਂ ਮੇਰਾ ਗਾਣਾ ਲੈ ਕੇ ਹਾਜ਼ਰ ਹੋ ਰਿਹਾ ਘੈਂਟ ਜਿਹਾ ਮੁੰਡਾ, ਸੌਰੀ ਯੈਂਕਣ ਜੀ ਭਾਲ ਦਾ, ਬਹੁਤ ਜਲਦੀ। ਸਰ ਕਿਸ ਤਰ੍ਹਾਂ ਦਾ ਸੌਂਗ ਹੈਗਾ ਇਹ? ਪੂਰਾ ਫੁੱਲ ਔਨ ਭੰਗੜਾ ਟਰੈਕ ਹੈ, ਬਹੁਤ ਘੈਂਟ ਗਾਣਾ ਹੈ, ਜਿੱਦਾਂ ਦਾ ਪੰਜਾਬੀਆਂ ਨੂੰ ਪਸੰਦ ਹੁੰਦਾ ਹੈ, ਬਹੁਤ ਵਧੀਆ ਗਾਣਾ ਹੈ, ਆਈ ਐਮ ਸ਼ੋਰ ਕਿ ਗਲੋਬਲੀ ਹਿੱਟ ਜਾਊਗਾ। ਸਰ ਇਸ ਤੋਂ ਪਹਿਲਾਂ ਤੁਸੀਂ ਮਤਲਬ ਕਿਸ ਪ੍ਰੋਜੈਕਟ 'ਤੇ ਕੰਮ ਕੀਤਾ? ਇਸ ਤੋਂ ਪਹਿਲਾਂ ਕਾਫੀ ਸਾਰੇ ਪ੍ਰੋਜੈਕਟਸ 'ਤੇ ਕੰਮ ਕੀਤਾ ਹੈ, ਬਹੁਤ ਸਾਰੇ ਪ੍ਰੋਜੈਕਟਸ 'ਤੇ ਕੰਮ ਕੀਤਾ। ਹਾਂ, ਮੈਂ ਬੋਲੀਵੁੱਡ 'ਚ ਵੀ ਗਾ ਰਿਹਾ, ਬੋਲੀਵੁੱਡ 'ਚ ਗਾਣੇ ਆ ਚੁੱਕੇ ਮੇਰੇ, ਔਰ ਕਿਉਂਕਿ ਪੰਜਾਬ ਨਾਲ ਮੈਂ ਪੰਜਾਬੀ ਹਾਂ, ਬੀਂਗ ਪੰਜਾਬੀ ਜੁੜਿਆ ਰਹਿਣਾ ਜ਼ਰੂਰੀ ਹੈ, ਇਸ ਕਰਕੇ ਮੈਂ ਵਿੱਚ ਕੋਈ ਨਾ ਕੋਈ ਗਾਣਾ ਜ਼ਰੂਰ ਪੰਜਾਬ ਦੀ ਮਾਰਕੀਟ ਲਈ ਦਿੰਦਾ ਰਹਿੰਦਾ। ਹਾਂ, ਪਹਿਲਾ ਬੋਲੀਵੁੱਡ ਟਰੈਕ ਮੇਰਾ ਪੁਰਾਣੀ ਜੀਨਸ ਸੀ, ਨਹੀਂ ਉਸ ਤੋਂ ਪਹਿਲਾਂ ਹੀ ਮੈਂ ਖੁਦ ਕਾ ਕਰਤਾ ਥਾ, ਪਰ ਉਸ ਕੇ ਬਾਅਦ ਅਭੀ ਔਰ ਸਿੰਗਲਸ ਆ ਰਹੇ ਹੈ, ਔਰ ਫਿਲਮਸ ਮੇਂ ਵੀ ਗਾਣੇ ਆ ਰਹੇ ਹੈ, ਫਿਲਮਸ ਵੀ ਕਰ ਰਹਾ ਹੂੰ, ਪੰਜਾਬੀ ਫਿਲਮਸ ਵੀ ਕੀ ਹੈ, ਦੋ ਤਿੰਨ ਔਰ ਕਰ ਰਹਾ ਹੂੰ। ਗੈਟਾ ਵੀ ਥੋੜ੍ਹਾ ਲਾਊਡ ਹੈ, ਲਾਊਡ ਐਂਡ ਆਈ ਵੁੱਡ ਸੇ ਲਾਊਡ ਐਂਡ ਕਲਾਸਿਕ, ਕਿਉਂਕਿ ਥੋੜ੍ਹਾ ਪੰਜਾਬੀਆਂ ਨੂੰ ਥੋੜ੍ਹਾ ਪਸੰਦ ਹੈ ਕਿ ਥੋੜ੍ਹਾ ਖੜਕੇ ਦੜਕੇ ਵਾਲਾ ਹੋਵੇ ਹਮੇਸ਼ਾ, ਥੋੜ੍ਹਾ ਅਪ ਟੂ ਡੇਟ ਰਹਿਣਾ ਪਸੰਦ ਹੈ ਸਾਨੂੰ, ਅਤੇ ਜਿੱਦਾਂ ਦਾ ਗਾਣਾ ਹੈ ਘੈਂਟ ਜਿਹਾ ਮੁੰਡਾ ਯੈਂਕਣ ਜੀ ਭਾਲ ਦਾ, ਘੈਂਟ ਹੁੰਦਾ ਹੈ ਕਿ ਬਹੁਤ ਗੁੱਡ ਲੁਕਿੰਗ ਬੰਦਾ ਜਾਂ ਬਹੁਤ ਜੋ ਆਪਣੇ ਆਪ ਮੇਂ ਬਣਠਨ ਕੇ ਰਹਿਤਾ, ਉਸਕੋ ਘੈਂਟ ਬੋਲਤੇ ਹੈ, ਕਿਸੀ ਵੀ ਔਸਮ ਚੀਜ਼ ਕੋ ਘੈਂਟ ਬੋਲਤੇ ਹੈ, ਔਰ ਯੈਂਕਣ ਹੋਤੀ ਹੈ ਜੋ ਲੜਕੀ ਟਿਪ ਟੋਪ। ਇਹ ਮੇਰਾ ਦੋਸਤ ਹੈ ਜੋਤ ਸੋਹਲ, ਜਿਹਨੇ ਮੇਰਾ ਪਹਿਲਾ ਮਿਊਜ਼ਿਕ ਵੀਡੀਓ ਡਾਇਰੈਕਟ ਕੀਤਾ, ਇਸ ਯੂਨੀ ਮੈਨੂੰ ਸਾਈਨ ਮਿਲਾ ਦਿਓ, ਜੋਤ ਸੋਹਲ ਇਸ ਫਰੋਮ ਮੋਹਾਲੀ, ਅਤੇ ਉਹ ਉਹਨਾਂ ਨੇ ਸ਼ੂਟ ਕੀਤਾ ਡਾਇਰੈਕਸ਼ਨ ਉਹਨਾਂ ਦੀ ਹੈ, ਉਹ ਮੇਰਾ ਬਹੁਤ ਵਧੀਆ ਦੋਸਤ ਹੈ, ਵੀ ਅੰਡਰਸਟੈਂਡ ਈਚ ਅਦਰ ਵੈਰੀ ਵੈਲ, ਅਸੀਂ ਡਿਸਕਸ ਵੀ ਨਹੀਂ ਕਰੀਦਾ ਪ੍ਰੋਜੈਕਟ ਦਾ, ਵੀਡੀਓ ਕਿੱਦਾਂ ਦਾ ਬਣਾਉਣਾ, ਪਰ ਮੈਨੂੰ ਪਤਾ ਹੁੰਦਾ ਉਹ ਅੱਛਾ ਕਰੂਗਾ। ਸੋ ਕੋਈ ਕੰਪੈਰੀਜ਼ਨ ਕਿਸੇ ਨਾਲ ਹੋ ਨਹੀਂ ਸਕਦਾ, ਉਹ ਪੁਰਾਣੀ ਜਨਰੇਸ਼ਨ ਸੀਗੀ ਜਾਂ ਨਵੀਂ ਜਨਰੇਸ਼ਨ ਹੈ, ਜਿਹੜੀ ਸਾਡੇ ਤੋਂ ਬਾਅਦ ਆਊਗੀ ਉਹ ਸਾਨੂੰ ਪੁਰਾਣੀ ਕਹੂਗੀ, ਉਹ ਨਵੀਂ ਜਨਰੇਸ਼ਨ ਹੋਊਗੀ, ਉਹ ਜਿੱਦਾਂ ਦਾ ਜਿਹੜੀ ਜਨਰੇਸ਼ਨ ਜਿੱਦਾਂ ਦਾ ਗਾਣਾ ਮੰਗਦੀ ਆ, ਹਰ ਜਨਰੇਸ਼ਨ 'ਚ ਨਵੇਂ ਸਿੰਗਰ ਆਉਂਦੇ ਆ, ਉਹ ਪੁਰਾਣੇ ਹੋ ਜਾਂਦੇ ਆ, ਫਿਰ ਨਵੇਂ ਆਉਂਦੇ ਆ, ਪੁਰਾਣੇ ਹੋ ਜਾਂਦੇ, ਉਹਨਾਂ ਨਾਲ ਕੋਈ ਕੰਪੈਰੀਜ਼ਨ ਨਹੀਂ ਹੈ, ਅੱਜ ਤੋਂ 20 ਸਾਲ ਪੁਰਾਣੇ ਬੰਦਿਆਂ ਨਾਲ ਜਾਂ 10 ਸਾਲ ਪੁਰਾਣੇ ਬੰਦਿਆਂ ਨਾਲ ਕੋਈ ਕਿਸੇ ਦਾ ਕੰਪੈਰੀਜ਼ਨ ਨਹੀਂ ਹੈ, ਉਹ ਆਪਣੀ ਜਗ੍ਹਾ 'ਤੇ ਝੰਡੇ ਕੱਢ ਕੇ ਗਏ, ਉਹ ਲੈਜੈਂਡ ਸੀਗੇ ਬੰਦੇ, ਜਿਹੜੇ ਵੀ ਹਾਲੇ ਵੀ ਹੈਗੇ ਆ। ਮੇਰੀ ਫੈਮਿਲੀ ਪੂਰੀ ਬਹੁਤ ਸਪੋਰਟ ਕਰਦੀ ਮੈਨੂੰ ਗਾਣੇ 'ਚ ਤਾਂ ਹਰ ਪਾਸੇ। ਬਹੁਤ ਸਾਰੇ ਸਿੰਗਰਸ ਆ ਜਿਹਨਾਂ ਨਾਲ ਮੈਂ ਗਾਉਣਾ ਚਾਹੂੰਗਾ, ਮੈਂ ਆਈ ਵੁੱਡ ਨੋਟ ਨੇਮ ਐਨੀ ਵਨ, ਬਟ ਮੈਂ ਜੇ ਗਾ ਸਕਦਾ ਹੁੰਦਾ ਤਾਂ ਲਤਾ ਜੀ ਨਾਲ ਇੱਕ ਗਾਣਾ ਜ਼ਰੂਰ ਮੈਂ ਕਰਦਾ, ਪਰ ਹੁਣ ਮੇਰੀ ਇੰਨੀ ਔਕਾਤ ਨਹੀਂ ਹੈਗੀ, ਮੇਰੀ ਇੰਨੀ ਹੈਸੀਅਤ ਨਹੀਂ ਹੈ ਕਿ ਮੈਂ ਲਤਾ ਜੀ ਕੋ ਜਾ ਕੇ ਕਹਾਂਗਾ ਲਤਾ ਜੀ ਨਾਲ ਇੱਕ ਗਾਣਾ ਗਾਉਣਾ, ਬਟ ਹਾਂ ਜੇ ਰੱਬ ਨੇ ਚਾਹਿਆ ਤਾਂ ਮੈਂ ਲਤਾ ਜੀ ਨਾਲ ਜ਼ਰੂਰ ਇੱਕ ਵਾਰੀ ਗਾਣਾ ਚਾਹੂੰਗਾ। ਮੈਂ ਸਿੰਗਰ ਨਾ ਹੁੰਦਾ ਅਤੇ ਮੈਂ ਸਿੰਗਰ ਨਾ ਹੁੰਦਾ ਮੈਂ ਕ੍ਰਿਕਟਰ ਹੁੰਦਾ। ਮੇਰਾ ਨਾਮ ਹੈਗਾ ਦਿਲ ਸੰਧੂ ਜੀ, ਔਰ ਬਸ ਰੈਪ ਕਰਦਾ ਮੈਂ, ਔਰ ਐਕਸਪੀਰੀਅੰਸ ਬਹੁਤ ਵਧੀਆ, ਔਰ ਮਤਲਬ ਆਉਣਾ ਚਾਹੀਦਾ ਬਸ ਨਾ, ਬਹੁਤ ਘੈਂਟ ਰਿਹਾ ਭਾਅ ਜੀ, ਫੁੱਲ ਸਪੋਰਟ ਕਰਦੇ ਆ, ਔਰ ਮਤਲਬ ਭਾਅ ਜੀ ਦੇ ਕਰਕੇ ਹੀ ਐਪ ਬਣਿਆ। ਨਹੀਂ ਨਹੀਂ, ਮੇਰਾ ਛੋਟਾ ਵੀਰ ਹੈ, ਬਹੁਤ ਟੈਲੈਂਟਡ ਹੈ, ਮੈਂ ਅਸੀਂ ਤਾਂ ਕੰਮ ਤਾਂ ਸਾਡੇ ਲਈ ਕੰਮ ਪ੍ਰਾਇਓਰਿਟੀ ਨਹੀਂ ਸੀ ਸਾਡੇ ਰਿਲੇਸ਼ਨਸ਼ਿਪ ਲਈ, ਕਿਉਂਕਿ ਸਾਡਾ ਬਹੁਤ ਪੁਰਾਣਾ ਪਿਆਰ ਹੈ, ਅਸੀਂ ਭਰਾ ਹਾਂ, ਅਤੇ ਸੋਚਿਆ ਗਾਣਾ ਵੀ ਇਕੱਠੇ ਕਰਦੇ ਹਾਂ। ਬਹੁਤ ਲੋਕ ਮਤਲਬ ਸਿੰਗਰ ਲੋਕ ਨੇ ਜਿਹੜੇ ਪੰਜਾਬੀ ਮਤਲਬ ਸਿੰਗਰ ਨੇ, ਉਹਨਾਂ ਨੇ ਸਿੰਗਿੰਗ ਤੋਂ ਸ਼ੁਰੂਆਤ ਕੀਤੀ ਹੈ, ਹੌਲੇ ਹੌਲੇ ਵੱਧਦੇ ਵੱਧਦੇ ਉਹ ਫਿਲਮਾਂ 'ਚ ਵੀ ਆਏ ਹੈ, ਆਲਰੇਡੀ 2 ਫਿਲਮਾਂ ਕਰ ਚੁੱਕਾ ਹਾਂ ਪੰਜਾਬੀ, ਅੱਗੇ ਮੇਰੀ ਪੰਜਾਬੀ ਫਿਲਮ ਰਿਲੀਜ਼ ਹੋ ਰਹੀ ਅਗਸਤ ਵਿੱਚ, ਇੱਕ ਕੈਨੇਡਾ ਦੀ ਫਲਾਈਟ, ਫਿਰ ਉਸ ਤੋਂ ਬਾਅਦ ਇੱਕ ਹਿੰਦੀ ਫਿਲਮ ਸਾਈਨ ਕੀਤੀ ਹੈ ਮੈਂ, ਉਹ ਮੈਂ ਹਾਲੇ ਨਾਮ ਨਹੀਂ ਡਿਸਕਲੋਜ਼ ਕਰ ਸਕਦਾ, ਅਤੇ ਕਰ ਰਿਹਾ ਫਿਲਮਸ ਵੀ ਕਰ ਰਿਹਾ। ਆਡੀਅੰਸ ਨੂੰ ਬਸ ਇਹੀ ਮੈਸੇਜ ਦੇਣਾ ਕਿ ਜਿੱਦਾਂ ਸਾਨੂੰ ਹਮੇਸ਼ਾ ਪਿਆਰ ਦਿੰਦੇ, ਮੇਰੇ ਗਾਣਿਆਂ ਨੂੰ ਪਿਆਰ ਦਿੰਦੇ ਰਹਿੰਦੇ, ਉਹਦੀ ਇਸ ਗਾਣੇ ਨੂੰ ਜ਼ਰੂਰ ਪਿਆਰ ਦਿਓ, ਔਰ ਚੰਗਾ ਮਿਊਜ਼ਿਕ ਸੁਣੋ, ਪ੍ਰਮੋਟ ਕਰੋ, ਹਰ ਤਰ੍ਹਾਂ ਦਾ ਮਿਊਜ਼ਿਕ ਸੁਣੋ, ਸਾਰੇ ਚੰਗੇ ਆ, ਅਤੇ ਸਾਨੂੰ ਵੀ ਜ਼ਰੂਰ ਆਸ਼ੀਰਵਾਦ ਦਿਓ। ਬਿਲਕੁਲ ਸਹੀ ਗੱਲ ਹੈ, ਨਹੀਂ ਨਹੀਂ ਮੈਂ ਬਸ ਇਹੀ ਕਹਾਂਗਾ, ਬਸ ਗਾਣੇ ਸੁਣੋ, ਸਾਡਾ ਭੰਗੜਾ ਵਾਲਾ ਪਹਿਲਾਂ ਤਿਆਰ ਆ, ਉਹਦਾ ਇੰਜੋਏ ਕਰੋ, ਭਾਅ ਜੀ ਨੇ
ਘੈਂਟ ਬਹੁਤ ਬਹੁਤ ਘੈਂਟ ਗਾਇਆ ਔਰ ਮੇਰਾ ਰੈਪ ਵੀ ਠੀਕ ਹੈ ਭੰਗੜਾ ਪਾਉਣ ਲਈ ਤਿਆਰ ਹੋ ਜਾਓ ਸਾਰੇ ਜਾਣੇ ਸਾਡਾ ਗਾਣਾ ਬਹੁਤ ਘੈਂਟ ਆ ਗਾਣੇ ਦਾ ਨਾਮ ਆ ਘੈਂਟ ਜਿਹਾ ਮੁੰਡਾ ਯੈਂਕਣ ਜੀ ਭਾਲਦਾ ਇਟਸ ਗਾਣਾ ਬੀ ਓ ਵਿਕਿਡ ਟਰੈਕ ਜੇ ਦੋ ਲਾਈਨਾਂ ਕਹਿੰਦੇ ਤੁਹਾਨੂੰ ਸੁਣਾ ਦਿੰਦੇ ਹਾਂ ਉਹ ਦਿੱਲੀ ਚੰਡੀਗੜ੍ਹ ਭਾਵੇਂ ਲੁਧਿਆਣੇ ਦੀ ਮਿਲ ਜਾਵੇ ਕੁੜੀ ਸੋਹਣੇ ਜੇ ਘਰਾਣੇ ਦੀ ਉਹ ਜਿਹਦਾ ਨਖਰਾ ਵੀ ਹੋਵੇ ਮਿੱਤਰੋ ਕਮਾਲ ਦਾ ਘੈਂਟ ਜਿਹਾ ਮੁੰਡਾ ਯੈਂਕਣ ਜੀ ਪਾਲਦਾ ਘੈਂਟ ਜਿਹਾ ਮੁੰਡਾ ਯੈਂਕਣ ਜੀ ਪਾਲਦਾ ਥੈਂਕ ਯੂ